ਵੈਲਕਮ ਬੈਕ ਨਾਜ਼ਰੀਨ। ਆਪਣੀ ਗੁਫ਼ਤਗੂ ਦਾ ਆਗਾਜ਼ ਉੱਥੋਂ ਹੀ ਸ਼ੁਰੂ ਕਰਨੇ ਜਿੱਥੇ ਮੁੱਕਿਆ ਸੀ। ਰਸ਼ੀਦ ਸਾਹਿਬ, ਤੁਸੀਂ ਬੜੀਆਂ ਚੰਗੀਆਂ ਗੱਲਾਂ ਕਰਦੇ ਪਏ ਹੋ, ਲੇਕਿਨ ਉਹਦੇ ਨਾਲ ਨਾਲ ਅਸੀਂ ਚਾਹਾਂਗੇ ਕਿ ਤੁਹਾਡੇ ਜਨਰਲ ਸੈਕਟਰੀ ਸਾਹਿਬ ਜਿਹੜੇ ਜ਼ਾਹਰ ਸਾਹਿਬ ਨੇ, ਉਹ ਸਾਨੂੰ ਅਸਲ ਜਿਹੜੇ ਪਟਵਾਰੀਆਂ ਦੇ ਮਸਾਇਲ ਹੈਗੇ ਨੇ ਉਹਦੇ ਬਾਰੇ 'ਚ ਦੱਸਣ, ਤਾਂ ਕਿ ਜਿਹੜੀਆਂ ਸਾਡੇ ਨਾਲ ਦੋ ਮੌਜੂਦ ਸ਼ਖਸੀਅਤ ਬੈਠੀਆਂ ਨੇ ਉਹ ਵੀ ਸੁਣਨ, ਅਤੇ ਨਾਜ਼ਰੀਨ ਨੂੰ ਵੀ ਪਤਾ ਚੱਲੇ ਕਿ ਪਟਵਾਰੀਆਂ ਦੇ ਕੀ ਮਸਾਇਲ ਨੇ। ਫਿਰ ਇਹ ਤੁਹਾਡੇ ਕੋਲੋਂ ਸਵਾਲ ਕਰੋ ਜੀ। ਦੱਸੋ ਮਿਹਰਬਾਨੀ ਫੈਸਲ ਭਾਈ। ਸਰ, ਪੁਜ਼ੀਸ਼ਨ ਇਹ ਕਿ ਜਿੱਥੇ ਵੀ ਲਫ਼ਜ਼ ਪਟਵਾਰੀ ਆਵੇ ਨੇ, ਹਮੇਸ਼ਾ ਉਹਦਾ ਚਿਹਰਾ ਭਿਆਨਕ ਬਣਾ ਕੇ ਪੇਸ਼ ਕੀਤਾ ਹੋਏ ਨੇ। ਹਮੇਸ਼ਾ ਲੋਕਾਂ ਨੇ ਇਹਨਾਂ ਦੇ ਇਲਜ਼ਾਮ ਲੈਣ, ਇਹਨਾਂ ਦੇ ਹਕੂਕ ਦੀ ਕਹੀਂ ਨਹੀਂ ਵੀ ਕੋਈ ਗੱਲ ਨਹੀਂ ਕੀਤੀ। 1961 ਦੇ ਵਿੱਚ ਜਿਹੜੇ ਵੇਲੇ ਬਾਈਲਾਜ ਬਣੇ, ਮਹਿਕਮਾ ਜਾਤ ਬਣੇ, ਉਹ ਵਾਲੇ ਪਟਵਾਰੀ ਕੋ ਸਕੇਲ 5 ਦਿੱਤਾ ਗਿਆ, ਜਦਕਿ ਉਹਦੇ ਮੁਤਬਾਦਲ ਸਿਪਾਹੀ ਸਕੇਲ 1 ਦਾ ਮੁਲਾਜ਼ਮ ਆਈ। ਔਰ ਅੰਗਰੇਜ਼ ਦੌਰ ਤੋਂ ਪਟਵਾਰੀ ਦੀ ਤਨਖਾਹ 1 ਤੋਲਾ ਸੋਨੇ ਦੇ ਬਰਾਬਰ ਹੁੰਦੀ ਹੈ, ਜਿਹੜਾ ਕਿ ਯਾਨੀ ਕਿ ਸਟੈਂਡਰਡ ਸਾਈਜ਼ ਉਹਨਾਂ ਮੁਕਰਰ ਕੀਤਾ। ਲੇਕਿਨ ਬਦਕਿਸਮਤੀ ਇਹ ਕਿ ਹਰ ਮਹਿਕਮੇ ਕੋ ਅਪਗ੍ਰੇਡ ਕਰ ਦਿੱਤਾ ਗਿਆ ਔਰ ਪਟਵਾਰੀਆਂ ਕੋ ਖੁੱਲ੍ਹਾ ਛੋੜ ਦਿੱਤਾ ਗਿਆ ਕਿ ਤੁਸੀਂ ਰਿਸ਼ਵਤ ਗਿਨੋ, ਕਰਪਸ਼ਨ ਕਰੋ, ਪਬਲਿਕ ਕਿਤੇ ਮਸਾਇਲ ਪੈਦਾ ਕਰੋ। ਜੇ ਵੇਲੇ ਉਹਨਾਂ ਦੇ ਹਕੂਕ ਦਾ ਤਹਾਫੁਜ਼ ਨਾ ਕੀਤਾ ਗਿਆ ਤਾਂ ਉਹ ਲਾ ਮਹਾਲਾ ਉਹਨਾਂ ਕਰਪਸ਼ਨ ਦੀ ਇੰਤਹਾ ਕਰਦੀ। ਪਰ ਅੱਜ ਸਿਪਾਹੀ ਸਕੇ ਪੁਲਿਸ ਦਾ ਸਿਪਾਹੀ ਸਕੇਲ 1 ਤੋਂ ਸਕੇਲ 5 ਦੇ ਪਹੁੰਚ ਗਏ ਔਰ ਵਿਦ ਬੈਨੀਫਿਟਸ ਸਪੈਸ਼ਲ ਅਲਾਊਂਸ 15,000 ਰੁਪਏ ਤਨਖਾਹ ਕਹਿੰਦਾ ਪਏ। ਇੱਕ ਹਸਪਤਾਲ ਦੀ ਨਰਸ ਸਕੇਲ 16 ਦੇ ਵਿੱਚ ਪਹੁੰਚ ਗਈ। ਪਟਵਾਰੀ ਜਿਹੜਾ ਕਿ ਆਪਣੇ ਮਹਿਕਮੇ ਦਾ ਕੰਮ ਨਹੀਂ ਕਰੇਂਦਾ, ਆਪਣੇ ਮਹਿਕਮੇ ਦਾ ਸਿਰਫ 35% ਕੰਮ ਕਰੇਂਦੇ, 65% ਕੰਮ ਉਹ ਦੀਗਰ ਮਹਿਕਮਿਆਂ ਦਾ। ਇਹ ਜੀ ਪੋਲੀਓ ਦੇ ਕਤਰੇ ਪਿਲਾਉਣ, ਇਹ ਜੀ ਬਲ ਸਫਾਈ ਹੈ, ਸੈਲਾਬ ਡਿਊਟੀ ਹੈ, ਜ਼ਲਜ਼ਲਾ ਡਿਊਟੀ ਹੈ, ਚੀਫ ਮਿਨਿਸਟਰ ਡਿਊਟੀ ਹੈ, ਫਲਾਂ ਡਿਊਟੀ ਹੈ, ਪ੍ਰੋਟੋਕੋਲ ਡਿਊਟੀ ਹੈ, ਉਹਨਾਂ ਦੇ ਵਿੱਚ ਸਾਰਾ ਬੋਝ ਪਟਵਾਰੀ ਦੇ ਲਾਮਹਾਲ ਆ। ਉਹਦੇ ਉੱਤੇ ਐਕਸਪੈਂਸਿਸ ਵੀ ਹਨ ਔਰ ਉਕੂ ਤਨਖਾਹ ਉਹਦੀ ਕਿਆ ਸਕੇਲ 5 ਦਾ ਮੁਲਾਜ਼ਮ। ਅੱਜ ਹੱਤਾ ਕਿ ਪਿਛਲੇ ਦੌਰ ਹਕੂਮਤ ਦੇ ਵਿੱਚ ਪਿਛਲੀ ਗੌਰਮੈਂਟ ਨੇ ਨੈਬ ਕਾਸਿਦ ਕੋ ਗ੍ਰੇਡ 5 ਦੇ ਦਿੱਤੇ ਔਰ ਸਪਾਈ ਵੀ ਅੱਜ ਸਕੇਲ 5 ਦੀ ਕੰਮ ਕਰਨ ਦਾ ਪਿਆ। ਜਿਹਦੀ ਮਹਿਵਾਰੀ ਦਾ ਕਿਹੜਾ ਗ੍ਰੇਡ ਹੈ? ਸਕੇਲ 5। ਅੱਛਾ। ਔਰ ਜਿਹਦੇ ਉੱਤੇ ਬੇਸਿਕ ਅਗਰ ਉਹਦੀ ਤਨਖਾਹ ਲਿਖੀ ਵਜੇ ਤਾਂ ਉਹ 3400 ਰੁਪਏ ਵਿਦ ਅਲਾਊਂਸਿਸ 4,045 ਨਵੇਂ ਪਟਵਾਰੀ ਦੀ। ਪੁਰਾਣੇ ਹੁਣ ਅਗਰ 8 ਸਾਲ ਦਾ ਪਟਵਾਰੀ ਹੈ ਤਾਂ ਉਹ ਮੂਵ ਓਵਰ ਮਿਲ ਕੇ ਅਤੇ ਉਹ ਕੋਈ 5-7,000 ਰੁਪਏ ਦੇ ਥੀ ਵੇਂਦੇ, ਲੇਕਿਨ ਇੱਕ ਨਵਾਂ ਪਟਵਾਰੀ ਜੇ ਵੇਲੇ ਭਰਤੀ ਦਿੰਦੇ ਤਾਂ ਉਹ 4500 ਰੁਪਏ ਤਨਖਾਹ ਦੇ ਕੰਮ ਕਰਦੇ। ਗਵਰਨਮੈਂਟ ਆਫ ਆਜ਼ਾਦ ਕਸ਼ਮੀਰ ਨੇ 2006 ਦੇ ਵਿੱਚ ਪਟਵਾਰੀ ਕੋ ਸਕੇਲ 9 ਦਿੱਤੇ। ਅਸਾਂ ਪਿਛਲੀ ਗਵਰਨਮੈਂਟ ਦੇ ਵਿੱਚ ਕੋਸ਼ਿਸ਼ ਕੀਤੀ, ਇਹਤਜਾਜ ਕੀਤਾ, ਆਪਣੇ ਕਰਾਰਦਾਦਾਂ ਭੇਜੀਆਂ ਔਰ ਪਿਛਲੀ ਗੌਰਮੈਂਟ ਨੇ ਵੀ ਸਾਡੀ ਕੋਈ ਸੁਣਿਆ ਹੀ ਨਾ ਥਾਈ। ਬਲਕਿ ਉੱਥੇ ਕਿ ਵਜ਼ੀਰ ਆਲਾ ਪੰਜਾਬ ਨੇ ਆਖਾ ਕਿ ਜਨਾਬ ਆਪਕੋ ਗ੍ਰੇਡ ਤੁਹਾਕੋ ਗ੍ਰੇਡ 9 ਦੀ ਬਜਾਏ 7 ਦੇਣੇ ਔਰ ਕਨਵੈਨਸ਼ਨ ਦੇ ਵਿੱਚ ਉਹਦਾ ਐਲਾਨ ਕਰ ਸਕੋ। ਵਾਅਦਾ ਸਿਰਫ ਵਾਅਦਾ ਹੀ ਆਈ, ਸਿਆਸੀ ਵਾਅਦਾ, ਜਿਹਦੇ ਅੱਜ ਤੱਕ ਕੁਝ ਨਾ ਥੀ ਆ। ਦੂਜੀ ਚੀਜ਼ ਇਹ ਕਿ ਸਰ ਬਸਤਾ ਅਲਾਊਂਸ ਜਿਹੜੀ ਇੱਕ ਮੈਂ ਹੈਰਤ ਅੰਗੇਜ਼ ਗੱਲ ਹੈ ਕਿ ਸਫਦਰ ਬਾਈ ਮਾਰੂਫ ਕਾਨੂੰਨਦਾਨ ਵੀ ਹਨ ਕਿ ਬਸਤਾ ਅਲਾਊਂਸ ਸਾਡਾ ਸਟੇਸ਼ਨਰੀ ਅਲਾਊਂਸ ਹੁੰਦਾ ਜਿਹੜਾ ਕਿ ਦਫ਼ਤਰਾਂ ਦੇ ਵਿੱਚ ਕਾਗਜ਼ਾਂ ਦਾ ਖਰਚਾ, ਉਹ ਸਾਕੋ 5 ਰੁਪਏ ਮਹੀਨਾ ਲਿਤਾ ਪੈਂਦੇ, ਜਿਹੜੇ ਕਿ ਇਤਨਾ ਵੱਡਾ ਜ਼ੁਲਮ ਕਿ 2008 ਦੇ ਵਿੱਚ 21ਵੀਂ ਸਦੀ ਦੇ ਵਿੱਚ 5 ਰੁਪਏ ਫਕੀਰ ਨਹੀਂ ਗਿਣਦਾ, 5 ਰੁਪਏ ਦੇ ਵਿੱਚ ਸਟੇਸ਼ਨਰੀ ਕਿਆ ਤੁਸੀਂ ਲੋਕਾਂ ਕੋਲ ਕਿਹੜੀ ਚੀਜ਼ ਦੇ ਨਕਲਾਂ ਦੇਖੋ ਕਿ 5 ਰੁਪਏ ਦੀ ਤਾਂ ਇੱਕ ਫੋਟੋ ਕਾਪੀ ਦਿੰਦੀ ਹੈ। ਅਤੇ ਅਸਾਂ ਅਗਰ 1000 ਆਦਮੀ ਕੋਲ 1 ਮਹੀਨੇ ਦੇ ਵਿੱਚ ਫਰਦ ਦੇਣੀ ਹੈ ਤਾਂ 5,000 ਰੁਪਇਆ ਤਾਂ ਉਹਦਾ ਮੈਕਸੀਮਮ ਕਾਗਜ਼ਾਂ ਦਾ ਖਰਚਾ ਥੀਂਦੇ, ਤਾਂ ਲਾ ਮਹਾਲਾ ਗਵਰਨਮੈਂਟ ਖੁਦ ਹੀ ਆਦੀ ਕੇ ਕਰਪਸ਼ਨ ਕਰ। ਅਸੀਂ ਤੁਹਾਡੇ ਮਿਸਾਲ ਹੋਰ ਸੁਣਦੇ ਹਾਂ। ਇਹ ਦੇਖੋ ਨਾ, ਜਿਹੜੀ ਗੱਲ ਇਹਨਾਂ ਨੇ ਕੀਤੀ ਹੈ, ਵਾਕਈ ਇਹ ਡਾਕਟਰ ਸਾਹਿਬ ਜਿਹੜਾ ਥਾਣਿਆਂ ਦੇ ਵਿੱਚ ਵੀ ਹੈ ਕਿ ਤੁਸੀਂ 25 ਪੈਸੇ ਅਗਰ ਕਹੋਗੇ
ਕਿ ਸਟੇਸ਼ਨਰੀ ਦੇ ਨੇ ਤੇ 25 ਪੈਸੇ ਦੇ ਵਿੱਚ ਉਹਨੇ ਤੁਹਾਡੀ ਐਫ ਆਈ ਆਰ ਦਰਜ ਕਰਨੀ ਹੈ ਜਾਂ ਤੁਹਾਨੂੰ ਕਾਪੀ ਕਰਾ ਕੇ ਦੇਣੀ ਹੈ ਐਫ ਆਈ ਆਰ ਦੀ ਤੇ ਉਹਦੇ ਕੋਲ ਤੇ 25 ਪੈਸੇ ਜਿਤਨੀ ਹੈਗਾ ਕਿੰਨੇ ਕੁ ਬੰਦਿਆਂ ਦੀ ਕਰਾ ਕੇ ਦੇ ਇੱਕ ਲਿਹਾਜ਼ ਨਾਲ ਇਹ ਵੀ ਗੱਲ ਇਹਨਾਂ ਦੀ ਸਰ ਮੈਂ ਇਹਨਾਂ ਦੀ ਗੱਲ ਨੂੰ ਤਸਲੀਮ ਕਰਨਾ ਇਹਨਾਂ ਦੇ ਇਹ ਮਿਸਾਈਲ ਆਪਣੀ ਥਾਂ ਦੇ ਫਿਲਹਾਲ ਤੇ ਇਹਨਾਂ ਨੇ ਸਾਰੀ ਕੌਮ ਨੂੰ ਕਰਪਟ ਬਣਾਤਾ ਕਿ ਜਿੰਨੇ ਵੀ ਸਾਡੀ ਵੀ ਆਈ ਪੀਜ਼ ਨੇ ਜਿੰਨੇ ਵੀ ਸਾਡੇ ਸਿਆਸਤਦਾਨ ਨੇ ਜਿੰਨੇ ਵੀ ਲੋਕ ਉੱਥੇ ਜਾਂਦੇ ਨੇ ਕਹਿੰਦੇ ਨੇ ਉਹਨਾਂ ਦਾ ਖਰਚਾ ਤੇ ਅਸੀਂ ਬਰਦਾਸ਼ਤ ਕਰਨੇ ਆ ਫਿਰ 5 ਪੈਸੇ ਦਾ ਰੌਲਾ ਕਾਹਦਾ ਪਾਉਂਦੇ ਪਏ ਨੇ ਨਹੀਂ ਇਹੀ ਗੱਲ ਉਹਨਾਂ ਨੇ ਕਿਹਾ ਕਿ ਪਟਵਾਰੀ ਜਿਹੜਾ ਹੈ ਪਟਵਾਰੀ ਕੋਲੋਂ ਸਾਰੇ ਕੰਮ ਲਿੱਤੇ ਜਾ ਰਹੇ ਨੇ ਸਲਾਬ ਡਿਊਟੀ ਹੋਵੇ ਤੇ ਉਹ ਫਸਦਾ ਜਿਸ ਜਗ੍ਹਾ ਤੇ ਵੀ ਆਈ ਪੀ ਪ੍ਰੋਟੋਕਾਲ ਹੈ ਪੋਲੀਓ ਦੇ ਕਤਰੇ ਪਲਾਣੇ ਹੋਣ ਜਾਂ ਜਿਹੜੇ ਕੰਮ ਜਿਹੜੇ ਨੇ ਉਹਨਾਂ ਕੋਲੋਂ ਕਰਾਏ ਉੱਥੋਂ ਤੱਕ ਠੀਕ ਹੈ ਇਹਨਾਂ ਨੂੰ ਥੋੜ੍ਹਾ ਜਿਹਾ ਇਸ ਚੀਜ਼ ਦਾ ਆਪਣੇ ਅਲਫਾਜ਼ ਤੇ ਥੋੜ੍ਹੀ ਜਿਹੀ ਨਾ ਤਰਮੀਮ ਕਰਨੀ ਚਾਹੀਦੀ ਹੈ ਕਿ ਜਿੰਨੀ ਵੀ ਵੀ ਆਈ ਪੀ ਸ਼ਖਸੀਅਤ ਹੁੰਦੀਆਂ ਨੇ ਉਹ ਕਦੀ ਵੀ ਇਹ ਪਸੰਦ ਨਹੀਂ ਕਰਦੀਆਂ ਕਿ ਸਾਡੇ ਜਿਹੜੇ ਪਰਸਨਲ ਖਰਚੇ ਨੇ ਉਹ ਪਟਵਾਰੀ ਕੱਢਣ ਜਾਂ ਕੋਈ ਹੋਰ ਆਦਮੀ ਕੱਢੇ ਇਹ ਚੀਜ਼ ਮੈਂ ਇਹਨੂੰ ਡਿਨਾਈ ਕਰਨਾ ਕਿਉਂ ਕਿ ਮੈਂ ਕਿਸੇ ਹਕੂਮਤ ਦੀ ਲੈਵਲ ਦੀ ਸੀਟ ਤੇ ਨਹੀਂ ਹੈਗਾ ਉਸ ਦੇ ਬਾਵਜੂਦ ਮੈਂ ਇਹਨੂੰ ਡਿਨਾਈ ਕਰਨਾ ਹਾਂ ਇਹਨਾਂ ਦੇ ਮਿਸਾਈਲ ਆਪਣੇ ਜਿਹੜੇ ਹੈਗੇ ਨੇ ਉਹ ਆਪਣੀ ਥਾਂ ਤੇ ਹੈ ਨਹੀਂ ਕਿ ਇਹਨਾਂ ਦੀ ਅਪਗ੍ਰੇਡੇਸ਼ਨ ਹੋ ਜਾਣੀ ਚਾਹੀਦੀ ਹੈ ਇਹਨਾਂ ਨੂੰ ਜਿਹੜੇ ਇਹਨਾਂ ਦੇ ਸਟੇਸ਼ਨ ਦੇ ਖਰਚੇ ਨੇ ਉਹ ਵੱਧ ਜਾਣੇ ਚਾਹੀਦੇ ਨੇ ਮੈਂ ਫਿਰ ਉੱਥੇ ਜਾ ਕੇ ਗੱਲ ਕਰਾਂਗਾ ਕਿ ਇਹਨਾਂ ਨੂੰ ਇਹਨਾਂ ਚੀਜ਼ ਦੀ ਮਹਿਸੂਸ ਹੀ ਨਹੀਂ ਹੁੰਦੀ ਜ਼ਰੂਰਤ ਯਾਦ ਹੋਵੇ ਨਾ ਜ਼ਰੂਰਤ ਮਹਿਸੂਸ ਹੁੰਦੀ ਹੋਵੇ ਪਹਿਲੇ ਤਾਂ ਉਸ ਪਾਸੇ ਆਉਣ ਨਾ ਕਿ ਅਸੀਂ ਕਰਪਸ਼ਨ ਨਹੀਂ ਕਰਾਂਗੇ ਸਾਰੇ ਹਲਫਨ ਕਹਿਣ ਕਿ ਅਸੀਂ ਕਰਪਸ਼ਨ ਨਹੀਂ ਕਰਾਂਗੇ ਅਸੀਂ ਸਾਨੂੰ ਜਿਹੜੀ ਤਨਖਾਹ ਦਿੱਤੀ ਐਲੋਕੇਟ ਕੀਤੀ ਜਾਏਗੀ ਜੋ ਅਸੀਂ ਮੰਗਦੇ ਹਾਂ ਸਾਨੂੰ ਦਿੱਤਾ ਜਾਏਗਾ ਉਸ ਤੋਂ ਬਾਅਦ ਅਸੀਂ ਕਰਪਸ਼ਨ ਨਹੀਂ ਕਰਾਂਗੇ ਫਿਰ ਤਾਂ ਗੱਲ ਬਣਦੀ ਹੈ ਤੇ ਸਰਦਾਰ ਸਾਹਿਬ ਤੁਸੀਂ ਇਹ ਦੱਸੋ ਕਿ ਜਿਸ ਤਰ੍ਹਾਂ ਉਹਨਾਂ ਨੇ ਕਿਹਾ ਕਿ ਸਾਡੇ ਤੇ ਬਹੁਤ ਪ੍ਰੈਸ਼ਰ ਹੁੰਦਾ ਔਰ ਫਲਾਣੇ ਕੰਮ ਵੀ ਕਰਨ ਕਿਆ ਪੋਲੀਟੀਸ਼ੀਅਨਸ ਦਾ ਕਿਆ ਬਿਊਰੋਕਰੇਟਸ ਦਾ ਜਾਂ ਕਿਸੇ ਵੀ ਤਬਕੇ ਦੇ ਲੋਕਾਂ ਦਾ ਇਹਨਾਂ ਤੇ ਪ੍ਰੈਸ਼ਰ ਹੁੰਦਾ ਮੈਂ ਗੁਜ਼ਾਰਿਸ਼ ਕਰਨਾ ਵਾ ਸਾਡੇ ਪੰਜਾਬ ਦੀ ਫੈਸਲ ਸਾਹਿਬ ਇਹ ਬਦਕਿਸਮਤੀ ਹੈ ਕਿ SHO ਔਰ ਪਟਵਾਰੀ ਇਹ ਦੋ ਉਹ ਫਰਦ ਨੇ ਮੁਆਸ਼ਰੇ ਦੇ ਵਿੱਚ ਕਿ SHO ਦੇ ਕੋਲ ਤੁਹਾਡੇ ਜਾਨ ਮਾਲ ਘਰ ਦਾ ਇੱਜ਼ਤ ਦਾ ਤੋਹਫ਼ ਉਹਦੀ ਜ਼ਿੰਮੇਵਾਰੀ ਹੈ ਲਾਅ ਐਂਡ ਆਰਡਰ ਨੂੰ ਮੇਨਟੇਨ ਕਰਨਾ ਲੇਕਿਨ SHO ਨੂੰ ਕੀ ਹੈ ਕੋਈ ਘਰ ਨਹੀਂ ਕੋਈ ਉਹਦੇ ਬੱਚਿਆਂ ਵਾਸਤੇ ਸਕੂਲ ਨਹੀਂ ਕੋਈ ਉਹਦੇ ਵਾਸਤੇ ਮੈਡੀਕਲ ਨਹੀਂ ਕੋਈ ਉਹਦੇ ਵਾਸਤੇ ਕੋਈ ਕਿਸੇ ਤਰ੍ਹਾਂ ਦਾ ਤੋਹਫ਼ ਨਹੀਂ ਹੈਗਾ ਉਹਦੇ ਕੋਲ ਡੰਡਾ ਹੈਗਾ ਉਹ ਡੰਡੇ ਨਾਲ ਪੈਸੇ ਇਕੱਠੇ ਕਰਦਾ ਥਾਣੇ ਦੀਆਂ ਗੱਡੀਆਂ ਵੀ ਚਲਾਉਂਦਾ ਹੈ ਥਾਣੇ ਦੀ ਸਟੇਸ਼ਨਰੀ ਵੀ ਚਲਾਉਂਦਾ ਹੈ ਥਾਣੇ ਦੇ ਸਾਰੇ ਮਾਮਲਿਆਂ ਵੀ ਚਲਾਉਂਦਾ ਹੈਗਾ ਜਿੱਥੇ ਕਿਰੇ ਫਿਰ ਇਨਸਾਫ਼ ਵੀ ਕਰਨਾ ਪੈ ਜਾਵੇ ਥੋੜ੍ਹਾ ਬਹੁਤਾ ਘਰ ਵੀ ਛੱਡਦਾ ਹੈਗਾ ਜਾਨਵੀਂ ਤਾਂ ਬਚਾਉਣੀ ਹੈ ਨਾ ਇਨਸਾਫ਼ ਵਾਸਤੇ ਇਸੇ ਤਰ੍ਹਾਂ ਜਿਹੜਾ ਪਟਵਾਰੀ ਹੈ ਉਹ ਤੁਹਾਡੀ ਜਾਇਦਾਦ ਦਾ ਮਾਲਕ ਹੈ ਤੁਹਾਡੀ ਜਾਇਦਾਦ ਦਾ ਜਿੰਨਾ ਰਿਕਾਰਡ ਹੈ ਸਾਬਕਾ ਵੀ ਅਤੇ ਮੌਜੂਦਾ ਵੀ ਉਹ ਸਾਰਾ ਪਟਵਾਰੀ ਕੋਲ ਹੈ ਪਟਵਾਰੀ ਜਿਹੜਾ ਹੈ ਉਹਨੇ ਇੱਕ ਪੜ੍ਹਿਆ ਲਿਖਿਆ ਬੰਦਾ ਹੈ ਪੂਰਾ ਉਹ ਟੈਕਨੀਕਲ ਹੈਂਡ ਹੈ ਉਹ ਸਾਰੀ ਚੀਜ਼ ਨੂੰ ਸਮਝਦਾ ਹੈਗਾ ਉਹਦੀ ਉਹਨੂੰ ਦੇ ਦਿੱਤਾ ਜਾਇਦਾਦ ਜਿਹੜੀ ਅੱਜ ਕਰੋੜਾਂ ਅਰਬਾਂ 'ਚ ਹੋ ਗਈ ਹੈ ਕਿਸੇ ਬੰਦੇ ਦਾ ਸ਼ਹਿਰ ਦੇ ਕੋਲ ਅਗਰ ਕੋਈ 2-4 ਮੁਰੱਬੇ ਜ਼ਮੀਨ ਹੈ ਤਾਂ ਉਹ ਅਰਬਾਂ 'ਤੇ ਪਹੁੰਚ ਗਿਆ ਹੈ 2-2 ਕਰੋੜ ਦਾ ਵੀ ਏਕੜ ਹੋ ਗਿਆ ਹੈ ਪਰ ਇੱਕ ਤੁਸੀਂ ਅੰਦਾਜ਼ਾ ਕਰੋ ਕਿ ਇੱਦਾਂ ਵੱਡੀ ਪ੍ਰੋਪਰਟੀ ਦਾ ਜਿਹੜਾ ਕਸਟੋਡੀਅਨ ਹੈ ਉਹ ਗ੍ਰੇਡ 5 ਦਾ ਮਾਲਕ ਹੀ ਹੈ ਮੁਨਸ਼ੀ ਹੈ ਸਿਰਫ ਲਿਹਾਜ਼ਾ ਉਹਦੇ ਕੋਲੋਂ ਇਹ ਸਿਸਟਮ ਦੇ ਤੁਸੀਂ ਇਹਨਾਂ ਦੇ ਇਕਰਾਰ ਤੋਂ ਜਾਂ ਮੇਰੀ ਤਫਸੀਲ ਤੋਂ ਇਹਨਾਂ ਦਾ ਜਿਹੜਾ ਗ੍ਰੇਡ ਹੈ ਹੁਣ ਕਰਪਸ਼ਨ 'ਤੇ ਬਹਿਸ ਕਰਨਾ ਹੀ ਫਜ਼ੂਲ ਹੈ ਕਿ ਕਰਪਸ਼ਨ 'ਤੇ ਲਾਜ਼ਮੀ ਹੋਏਗੀ 5 ਰੁਪਏ ਮਹੀਨਾ ਇਹ ਲੈ ਰਹੇ ਨੇ ਸਟੇਸ਼ਨਰੀ ਦਾ ਸਟੇਸ਼ਨਰੀ ਦੇ ਵਿੱਚ ਹੁਣ ਪੈਨਸਲਾਂ ਤੋਂ ਲੈ ਕੇ ਕਾਗਜ਼ ਸਿਆਹੀ ਸਾਰਾ ਕੁਛ ਫਿਰ ਜਿਹੜਾ ਦਫ਼ਤਰ ਲੈਂਦੇ ਨੇ ਉਹ ਵੀ ਮੇਰੇ ਇਲਮ ਦੇ ਮੁਤਾਬਕ ਸਰਕਾਰੀ ਦਫ਼ਤਰ ਨਹੀਂ ਹੁੰਦਾ ਹੈਗਾ ਉਹ ਵੀ ਇਹਨਾਂ ਨੇ ਆਪਣੇ ਦਫ਼ਤਰ ਜ਼ਿਆਦਾ ਕਿਰਾਏ ਦੇ ਨਹੀਂ ਤੇ ਉਹਦਾ ਕਿਰਾਇਆ ਕੌਣ ਦਿੰਦਾ ਨਹੀਂ ਉਹ ਆਪਣੀ ਜੇਬ ਆਪਣੀ ਜੇਬ ਜੋ ਦਿੰਦੇ ਤੇ ਪਟਵਾਰੀ ਲੈਂਦਾ 4500 ਰੁਪਏ ਤਨਖਾਹ ਹੈ ਅਖਰਾਜਾਤ ਅਖਰਾਜਾਤ ਜਿਹੜੇ ਨਾ ਉਹ ਉਹਦੇ ਸ਼ਾਇਦ 50,000 ਜਾਂ 1,00,000 ਰੁਪਇਆ ਹੋਏ ਫਿਰ ਹੁਣ ਤੁਸੀਂ ਇਹ ਪ੍ਰੋਗਰਾਮ ਕਰਵਾ ਕੇ ਕੀ ਕਰਨਾ ਹੈਗਾ ਹੁਣ ਇਹੀ ਪ੍ਰੋਗਰਾਮ ਹੈਗਾ ਹੈ ਜਿਹੜਾ ਕਿ ਸਾਡੀ ਸਰਕਾਰ ਦਾ ਹੈਗਾ ਕਿ ਪਟਵਾਰੀ ਸਾਹਿਬ
ਮੈਂ ਅਗਰ ਡਾਕਟਰ ਸਾਹਿਬ ਦੀ ਗੱਲ ਨੂੰ ਵਧਾਵਾਂ, ਇਹ ਗੱਲ ਵੀ ਗਲਤ ਹੈ। ਪਟਵਾਰੀ ਜਲਸਾ ਵੀ ਸਾਡੇ ਹਕੂਮਤਾਂ ਦੇ ਕਰਵਾਉਂਦੇ ਨੇ, ਜਿੰਨੇ ਸਾਡੇ ਸਿਆਸਤਦਾਨ ਖੈਰ ਨਾ ਐਮ ਐਨ ਏ ਐਮ ਪੀ ਏ ਬਣ ਕੇ ਜਦੋਂ ਸਾਡੇ ਦੇ ਮੁਸੱਲਤ ਹੁੰਦੇ ਨੇ, ਉਹਨਾਂ ਨੇ ਜਿੰਨੇ ਜਲਸੇ ਕਰਨੇ ਨੇ ਉਹ ਮੁੜ ਪਟਵਾਰੀਆਂ ਦੇ ਅਤੇ ਵਿਚਾਰੇ ਟੀਚਰਾਂ ਦੇ ਉੱਤੇ ਸਿਰ 'ਤੇ ਕਰਨੇ ਨੇ। ਉਹਨੇ ਇਹ ਮੇਰੀ ਗੁਫ਼ਤਗੂ ਇਹਨਾਂ ਦੀ ਹਮਾਇਤ 'ਚ ਚਲੀ ਜਾਂਦੀ ਹੈ, ਲੇਕਿਨ ਹਕੀਕਤ ਇਹ ਹੀ ਹੈ ਕਿ ਪਟਵਾਰੀ ਨੂੰ ਕਰਪਸ਼ਨ ਦਾ ਸਰਟੀਫਿਕੇਟ ਸਾਡੇ ਵਜ਼ਾਰਤ ਆਲਾ ਜਿਹੜੀ ਹੈ ਨਾ, ਜਿਸ ਨੂੰ ਵੀ ਕਹਿ ਲਵੋ ਤੁਸੀਂ, ਉਹ ਇਹ ਕਹਿ ਲਵੋ ਜਾਂ ਪਿਛਲਾ ਕਹਿ ਲਵੋ, ਅਗਰ ਤਾਂ ਵਜ਼ੀਰ ਆਲਾ ਇਸ ਦਾ ਜ਼ਿੰਮੇਦਾਰ ਨਹੀਂ ਤਾਂ ਫਿਰ ਇਹਨਾਂ ਦਾ ਨੌ ਨਹੀਂ, ਇਹਨਾਂ ਦਾ 16ਵਾਂ ਗ੍ਰੇਡ ਹੋਣਾ ਚਾਹੀਦਾ। ਅੱਛਾ, ਬਿਲਕੁਲ ਖਾਨ ਸਾਹਿਬ ਨੇ ਅੱਛੀ ਗੱਲ ਕੀਤੀ। ਤੁਸੀਂ ਕਿਉਂਕਿ ਸਦਰ ਹੈਗੇ, ਅਸੀਂ ਤੁਹਾਡੇ ਕੋਲੋਂ ਪੁੱਛਾਂਗੇ ਕਿ ਨਾਜ਼ਰੀਨ ਨੂੰ ਸ਼ਾਇਦ ਇਸ ਗੱਲ ਦਾ ਇਲਮ ਨਾ ਹੋਵੇ ਕਿ ਤੁਹਾਡੇ ਕੋਲ ਜਿਹੜੇ ਦਫਾਤਰ ਹੁੰਦੇ ਨੇ ਉਹ ਤੁਸੀਂ ਆਪਣੀ ਜੇਬ 'ਚੋਂ, ਅਤੇ ਕਿਆ ਕਾਨੂੰਨੀ ਤੌਰ 'ਤੇ ਤੁਹਾਨੂੰ ਕੋਈ ਵੀ ਪਟਵਾਰਖਾਨੇ ਵਾਸਤੇ ਜਗ੍ਹਾ ਐਲੋਕੇਟ ਨਹੀਂ ਕੀਤੀ ਗਈ? ਨਹੀਂ ਜੀ, ਇਹ ਅਜੇ ਤੱਕ ਤਾਂ ਕੋਈ ਅਜਿਹਾ ਨਿਜ਼ਾਮ ਨਹੀਂ ਕਿ ਸਾਨੂੰ ਕੋਈ ਸਰਕਾਰੀ ਪਟਵਾਰਖਾਨੇ। ਇਸ ਤੋਂ ਚਾਰ ਪੰਜ ਸਾਲ ਪਹਿਲੇ ਅਸੀਂ ਖੁਦ ਇੱਕ ਆਪਣੀ ਮਦਦ ਦੇ ਤਹਿਤ ਸ਼ਦਰੇ ਪਟਵਾਰਖਾਨੇ ਬਣਾਏ ਔਰ ਆਪਣੀ ਮਦਦ ਆਪ ਦੇ ਤਹਿਤ ਸਰਕਾਰ ਵੱਲੋਂ ਸਾਨੂੰ ਕੋਈ ਸਰਕਾਰੀ ਪਟਵਾਰਖਾਨਾ ਮੁਹੱਈਆ ਨਹੀਂ, ਔਰ ਬਕਾਇਦਾ ਸੀ ਜਦੋਂ ਪੂਰੇ ਪੰਜਾਬ ਔਰ ਬਕਾਇਦਾ ਇੱਕ ਰੋਜ਼ ਮੇਰਾ ਮਤਲਬ ਕਿ ਲਾਹੌਰ ਦੇ ਵਿੱਚ ਜਿਹੜੀ ਮਤਲਬ ਕਿ 1/4 ਮੈਂ ਕਹਿ ਸਕਦਾ ਇਹਨੂੰ ਕਿ 1% ਸ਼ਾਇਦ ਕੋਈ ਸਰਕਾਰੀ ਪਟਵਾਰਖਾਨਾ ਜਿਸ ਤਰ੍ਹਾਂ ਕਿ ਇਛਰੇ ਦਾ, ਉੱਥੇ ਸਿਰਫ ਪਟਵਾਰੀ ਬੈਠਦੇ ਨੇ 5 ਜਾਂ 7 ਸਰਕਲ ਦੇ, ਉਹ ਤਾਂ ਉੱਥੇ ਹੋ ਗਏ, ਲੇਕਿਨ ਉਸ ਤੋਂ ਬਾਅਦ ਪੂਰੇ ਲਾਹੌਰ ਦੇ ਵਿੱਚ ਇਸ ਇਲਾਵਾ ਹੋਰ ਕੋਈ ਸਰਕਾਰੀ ਪਟਵਾਰਖਾਨਾ ਨਹੀਂ। ਪਟਵਾਰੀ ਨੇ ਆਪਣੀ ਜਗ੍ਹਾ ਕੋਈ ਮਕਾਨ ਲੈ ਲਿਆ, ਕੋਈ ਦੁਕਾਨ ਲੈ ਲਈ ਹੈ, ਕੋਈ ਮਾਰਕੀਟ 'ਚ ਬੈਠ ਗਿਆ, ਕੋਈ ਕਿਤੇ ਬੈਠ, ਔਰ ਉਹ ਕਿਰਾਇਆ ਆਪਣਾ ਦਿੰਦੇ ਨੇ ਉਹਨਾਂ ਨੂੰ। ਫਿਰ ਕਿਵੇਂ ਤਰੱਕੀ ਕੀਤੀ? ਫਿਰ ਸਭ ਤੋਂ ਵੱਡੀ ਫੈਸਲ ਸਾਹਿਬ ਤੁਹਾਨੂੰ ਗੱਲ ਦੱਸੀਏ ਕਿ ਹਕੀਕਤ ਹੈ ਕਿ ਇਸ ਦੌਰ ਦੇ ਵਿੱਚ ਜਿਹੜਾ ਐਡਾ ਮਹਿੰਗਾਈ ਦਾ ਦੌਰ ਜਾ ਰਿਹਾ ਕਿ ਦੱਸੋ ਇੱਕ ਪਟਵਾਰੀ ਦੀ 5,000 ਰੁਪਈਆ ਤਨਖਾਹ, ਉਹਦੇ 2 ਬੱਚੇ ਨੇ। ਮੇਰੀ ਬੜੇ ਮੁਖਤਲਿਫ ਟੇਬਲਾਂ 'ਤੇ ਮੁਖਤਲਿਫ ਅਫਸਰਾਂ ਬਾਲਾਂ ਨਾਲ ਇਸ ਗੱਲ ਦੀ ਬਹਿਸ ਹੋਈ ਕਿ ਜਨਾਬ ਸਾਨੂੰ 3 ਟਾਈਮ ਬੰਦਾ ਰੋਟੀ ਖਾਂਦਾ, ਅਤੇ ਜਨਾਬ ਸਾਨੂੰ ਇਹ ਦੱਸੋ ਕਿ ਸਾਨੂੰ 1 ਟਾਈਮ ਦਾ ਬਜਟ ਬਣਾ ਦਿਓ ਅਤੇ ਮੈਂ ਜਨਾਬ ਨੂੰ ਸਲਾਮ ਕਰਕੇ ਅਤੇ ਚਲਾ ਜਾਵਾਂਗਾ। ਹਕੀਕਤ ਗੱਲ ਹੈ ਕਿ ਕਰਪਸ਼ਨ ਦਾ ਇਸ ਵਕਤ ਪਟਵਾਰੀ ਦਾ ਲਫਜ਼ ਔਰ ਥਾਣੇਦਾਰ ਦਾ ਲਫਜ਼ ਇਹ ਆਮ ਪਬਲਿਕ ਦੇ ਵਿੱਚ ਬੜਾ ਮਸ਼ਹੂਰ ਹੈ। ਅਗਰ ਹਕੀਕਤ 'ਚ ਜਾਈਏ, ਅਗਰ ਇਹਨਾਂ ਦੀ ਮਜਬੂਰੀਆਂ ਵੱਲ ਜਾਈਏ ਜਾਂ ਇਹਨਾਂ ਦੇ ਕੰਮਾਂ ਵੱਲ ਜਾਈਏ, ਹੈਂਜੀ, ਅਤੇ ਅਸੀਂ ਇਹ ਕਹਿੰਦੇ ਹਾਂ ਕਿ ਉਹ ਦੱਸ ਨਹੀਂ ਸਾਨੂੰ ਕਿ ਵੀ ਗੌਰਮੈਂਟ ਕੇ ਵੀ। ਜੀ ਜ਼ਾਹਰ ਸਾਹਿਬ, ਤੁਸੀਂ ਦੱਸੋ। ਜੀ ਸਰ, ਪੂਰੇ ਪੰਜਾਬ ਦੇ ਵਿੱਚ ਅੰਗਰੇਜ਼ ਦੌਰ ਤੋਂ ਪਟਵਾਰਖਾਨੇ ਹਨ, ਲੇਕਿਨ ਉਹਨਾਂ ਦੀ ਮੇਨਟੇਨੈਂਸ ਨਾ ਹੋਣ ਦੀ ਵਜ੍ਹਾ ਤੋਂ ਉਹ ਪਟਵਾਰਖਾਨੇ ਖਤਮ ਸੀ ਗਏ, ਕਿਉਂਕਿ ਸ਼ਹਿਰ ਨਹੀਂ ਤੇ ਲੋਕ ਕਿਰਾਏ 'ਤੇ ਗਿਣ ਦਫ਼ਤਰ ਪਟਵਾਰੀ। ਦੇਹੀ ਇਲਾਕਿਆਂ ਦੇ ਵਿੱਚ ਇਹ ਹੁੰਦੇ ਕਿ ਕਿਸੇ ਜ਼ਿਮੀਦਾਰ ਦੇ ਡੇਰੇ 'ਤੇ ਬਹਿ ਗਿਆ, ਜਿਹਦੇ ਨਾਲ ਕਬਾਹਤ ਇਹ ਥੀਂਦੀ ਹੈ ਕਿ ਮੁਖਾਲਿਫ ਲੋਕ ਪਟਵਾਰੀ ਦੇ ਖਿਲਾਫ਼ ਦਰਖਾਸਤਾਂ ਦੇਣ, ਔਰ ਉਹ ਜ਼ਿਮੀਦਾਰ ਲਾਮਹਾਲਾ ਕਿ ਜਿਹਦੇ ਕੋਲ ਤੁਸੀਂ ਖਾਣਾ ਖਾਵਣੇ, ਜਿਹਦੇ ਦਫ਼ਤਰ ਡੇਰਾ ਇਸਤੇਮਾਲ ਕਰਨੇ, ਉਹ ਤੁਹਾਡੇ ਤੋਂ ਨਾਜਾਇਜ਼ ਕੰਮ ਕਹਿੰਦੇ, ਜਿਹਦੇ ਨਾਲ ਮਸਾਇਲ ਮਜ਼ੀਦ ਗੰਭੀਰ ਥੀਂ। ਅਸੀਂ ਸਰ ਹੀ ਆਪਣੇ ਸਕੇਲ ਰਿਵਾਈਜ਼ ਕਰਨ ਦੀ ਖਾਤਰ ਡਾਕਟਰ ਸਾਹਿਬ ਨੇ ਬੜੀ ਸੋਹਣੀ ਗੱਲ ਕੀਤੀ ਹੈ, ਵੀ ਆਈ ਪੀਜ਼ ਡਿਊਟੀ ਦੇ ਜਿਹੜੇ ਮੈਂ ਕੀਤੇ, VIP ਡਿਊਟੀਜ਼, ਅਗਰ ਮੈਂ ਇਹ ਆਖਾਂ ਕਿ ਪੈਸਿਆਂ ਵਾਲਾ ਤਾਂ ਉਹ ਗਲਤ ਗੱਲ ਹੈ, ਲੇਕਿਨ VIP ਡਿਊਟੀ ਸਰ ਉੱਥੇ ਕਹਿੰਦੇ 100 ਆਦਮੀ ਤੁਹਾਡੀ ਇੰਤਜ਼ਾਰ ਹੋਈ ਤੁਹਾਡੇ ਪਟਵਾਰਖਾਨੇ, ਉੱਥੇ ਕਹਿੰਦੇ ਡਿਊਟੀ ਲੱਗਦੀ ਹੈ ਤੁਹਾਡੇ ਨੈਬ ਤਹਿਸੀਲਦਾਰ ਦੀ, ਨੈਬ ਤਹਿਸੀਲਦਾਰ ਦੀ ਡਿਊਟੀ 'ਤੇ ਤੁਸੀਂ ਵੀ ਨਾਲ ਏਅਰਪੋਰਟ 'ਤੇ ਵੀ ਖੜ੍ਹੇ ਹੋਏ,
ਉਹਨਾਂ ਦੇ ਜਿਹੜੀ ਗੁਜ਼ਰਗਾਹ ਹੈ ਉਹਦੇ ਉੱਤੇ ਵੀ ਤੁਸੀਂ ਡਿਊਟੀ ਦੇਣੀ ਹੈ, ਅਤੇ ਲਾਮਾਲਾ 100 ਆਦਮੀ ਜਿਹੜਾ ਉਹ ਖੁਆਰ ਥੀ ਹੋਣੇ ਜਿਹਨਾਂ ਦੇ ਬੰਦੇ ਢੱਕੇ ਹੋਏ ਉਹਨਾਂ ਜ਼ਮਾਨਤਾਂ ਕਿਤੇ ਨਕਲਾਂ ਗਿਣਨ, ਤਾਂ ਉਹ ਡਿਊਟੀ ਦੀ ਵਜ੍ਹਾ ਤੋਂ ਲੋਕਾਂ ਕੋਲ ਮਸਾਇਲ ਬਣਨ ਨਾ, ਹਾਲਾਂਕਿ ਇਹ ਪ੍ਰੋਟੋਕੋਲ ਡਿਊਟੀ ਪਟਵਾਰੀਆਂ ਦੀ ਨਹੀਂ। ਦੂਜੀ ਡਾਕਟਰ ਸਾਹਿਬ ਨੇ ਆ ਕੇ ਕਿ ਕਿਆ ਸਾਕੂ ਬੈਨੀਫਿਟਸ ਦਿੱਤੇ ਵਜਨ, ਅਤੇ ਕਿਆ ਇਹ ਹੈ ਕਿ ਵੀ ਅਸਾਂ ਕਰਪਸ਼ਨ ਛੋੜ ਚੁ ਸਰ, ਅਗਰ ਇੱਕ ਮਾਕੂਲ ਬਾਇਜ਼ਤ ਅੰਦਾਜ਼ ਦੇ ਵਿੱਚ ਸਾਕੂ ਜ਼ਿੰਦਾ ਰਹਿਣ ਦਾ ਹੱਕ ਦਿੱਤਾ ਵਜੇ ਤਾਂ ਬਿਲਕੁਲ ਅਸਾਂ ਛੁੜੇ ਛੂ, ਔਰ ਜਿਹੜੇ ਲੋਕ ਨਾ ਛੁੜੇ ਸਨ ਉਹ ਤਾਂ ਕਿਤੇ ਕਾਨੂੰਨ ਹੈ, ਕਾਨੂੰਨ ਦੀ ਅਮਲਦਾਰੀ ਉਹ ਹੋਏਗੀ, ਬਿਲਕੁਲ ਹੋਣੀ ਚਾਹੀਦੀ। ਵੇਲਾ ਹੋਇਆ ਇੱਕ ਨਾਜ਼ਰ, ਨਿੱਕੀ ਜਿਹੀ ਬ੍ਰੇਕ ਦਾ ਵੇਲਾ ਹੋਇਆ ਤੇ ਇੱਥੇ ਲੈਂਦੇ ਹਾਂ ਅਸੀਂ ਨਿੱਕੀ ਜਿਹੀ ਬ੍ਰੇਕ, ਤੇ ਬ੍ਰੇਕ ਤੋਂ ਬਾਅਦ ਫਿਰ ਮਿਲਾਂਗੇ।